ਸਮੇਂ ਤੋਂ ਦੇਰੀ ਨਾਲ ਨਾ ਪਹੁੰਚਣਾ। ਜੋ ਅੱਜ ਮੈਨੂੰ ਫੀਲ ਹੋਇਆ ਕਿ ਮੈਂ ਤੁਹਾਡੀ ਪੇਪਰ ਦੇਖ ਕੇ ਅੱਜ ਮੈਂ ਜੋ ਵੀ ਹਾਂ, ਜਿੱਥੇ ਵੀ ਖੜਦਾ, ਜਿੱਥੇ ਵੀ ਬੋਲਦਾ, ਉਹਦੇ ਚ ਮੇਰੇ ਨਾਲ ਹੀ ਬੋਲਦੇ ਨੇ, ਮੇਰੇ ਅੰਦਰ ਹੀ ਬੋਲਦੇ ਨੇ। ਸੁਣਿਆ ਸੀਗਾ ਆਸ਼ਾ ਕੋਲੋਂ ਜਾਂ ਉਹਦੇ ਕੋਲੋਂ ਕਿ ਤੁਸੀਂ ਜਾ ਰਹੇ ਹੋ, ਮੈਂ ਕਿਹਾ ਹਾਂਜੀ, ਤੇ ਕਹਿੰਦਾ ਮੈਮ ਅਸੀਂ ਤਾਂ ਸਾਰੀ ਰਾਤ ਉੱਤੇ ਹੀ ਨੀ ਸੋਚ ਕੇ। ਸੋ ਦਿਸ ਇਜ਼ ਵਾਟ ਆਸ਼ਿਆਨਾ ਮੇਰਾ ਸਾਥ ਤੇਰੇ ਹੈ ਨਾ, ਢੂੰਡਤੇ ਤੇਰੀ ਗਲੀ ਮੁਝਕੋ ਘਰ ਮਿਲਾ। ਆਬੋਦਾਨਾ ਮੇਰਾ ਹੱਥ ਤੇਰੇ ਹੈ ਨਾ, ਢੂੰਡਤੇ ਤੇਰਾ ਖੁਦਾ ਮੁਝਕੋ ਰਬ ਮਿਲਾ। ਤੂੰ ਜੋ ਮਿਲਾ ਲੋ ਹੋ ਗਿਆ ਮੈਂ ਕਾਬਿਲ, ਤੂੰ ਜੋ ਮਿਲਾ ਤੋ ਹੋ ਗਿਆ ਸਭ ਹਾਸਿਲ। ਹਾਂ ਮੁਸ਼ਕਿਲ ਸਹੀ ਆਸਾ ਹੋਈ ਮੰਜ਼ਿਲ, ਕਿਉਂਕਿ ਤੂੰ ਧੜਕਨ ਮੈਂ ਦਿਲ।
ਸਭ ਤੋਂ ਮਹਿੰਗੀ ਹੁੰਦੀ ਏ ਮਾਸੂਮੀਅਤ ਸੋਹਣੇ ਤਾਂ ਉਂਝ ਲੋਕ ਬਥੇਰੇ ਹੁੰਦੇ ਨੇ ਜਿਨ੍ਹਾਂ ਨੂੰ ਤੱਕੀਏ ਤੇ ਤੱਕਦੇ ਰਹਿ ਜਾਈਏ ਦੁਨੀਆ ਤੇ ਕੁਝ ਖਾਸ ਹੀ ਚਿਹਰੇ ਹੁੰਦੇ ਨੇ ਸਭ ਤੋਂ ਮਹਿੰਗੀ Canada right now,
must be missing today's occasion. I also accord warm welcome to our headmistresses, Mrs. Kavalpreet Kaur, Mrs. Nishant Kaur, and Mrs. Ravinder Narula, and to our headmistress, Mrs. Manvinder Puller. You all know the reason of today's gathering, a bittersweet moment. Yes, it is the occasion for which we all are not ready to accept that our beloved ma'am has completed her tenure in this institution and now would be heading towards her new journey of life. I am having a mixed feeling today. Happy for ma'am that she will be free from all the rules and regulations. At the same time, heavy at heart that from tomorrow, this charming personality would not be seen in the corridor and as well as in the HM office. Sorry, ma'am. Let's take a look at her journey in this institution. Mrs. Kiranjot Kaur, a young girl of 21, joined the esteemed educational body in the year 1985 on August 27, after completing her BA, BEd and ME. At the initial stage of her tenure, she was assigned the toughest job to make teach nursery classes for a couple of years. She also got opportunity to take English classes of 5th and 6th standard in the primary section. In the year 2011, her endurance and hard work led her to the designation as headmistress of pre-primary section. Since then, we are privileged to work under her kind guidance. Under her supervision, this section flourished in a way that we have become a strong and hardworking team. Please welcome her brother, Sardar Jaspreet Singh Ji, and her sister-in-law. She is also a teacher in this esteemed institution, Mrs. Ranjit Kaur. Her zeal and exuberance from morning to evening has always fascinated me personally. She bagged many laurels during her tenure, made the Sahodya's Best Award, Best Teachers Award by our school, Best Teachers Award by Rotary Club, and many more. She is an epitome of love. May it be her family at home or at school, she has empathy and regard for each and everyone, whether they are her colleagues, fourth class, guards, or van drivers. Everyone considers her a motherly figure. Being a working woman, it gets very complicated sometimes to maintain a balance between a professional and personal life. As a working woman, we all are sailing in the same boat. Your family has to sacrifice a lot along with you. Thus, we are highly thankful to you, sir, her husband, Sardar Bhupinder Singh Ji, for such a good moral support. And with your due permission, she was able to continue her services in this institution. So we are highly thankful to you also. And we congratulate you today because now, from now onwards,
ma'am is all yours. The whole attention will be towards you, especially. No more thanda khana. Aap se milega garma garam and fresh khana. Her kids also had to bear so much ignorance sometimes or repetitions of various situations. Thank you for being so supportive, Anshpreet. All three of them are well settled in their lives. This is the best reward one can get from the life. Congratulations to you too. Your mom is now all yours, Anshpreet. Special congrats to Guransh. Now from today onwards, your me time with your nani is all yours. Congrats to other family members as well. तस्वीरें लेना भी जरूरी है जिंदगी में साहब. तस्वीरें लेना भी जरूरी है जिंदगी से साहब. आईने गुजरा हुआ वक्त नहीं बताया करती. Let's make this event remarkable and memorable. May the sweetest and best memories of this event give you immense pleasure and joy for the long term. At the age of 20, we worry about what others think about us. At the age of 40, we don't care what others think about of us. At age 60, we discover they haven't been thinking of us. But here proudly I want to say that your team is thinking about you today, so has taken an initiative to organize a small function for you to amuse you little, and with their gestures and their token of love. Presenting before you is the pre-primary section with their presentations. But before initiating any event, let's take the blessings of Almighty. And you are all supposed to please stand up and cover your heads for the school shabad. Waheguru ji ka khalsa, Waheguru ji ki fateh. देह शिवा वर मोहे है शुक्र कर मन दे कब ना कर. देह शिवा वर मोहे है शुक्र कर मन दे कब ना कर. रोल सो जब जाए लरो निश्चय करे अपनी जीत मरो. सुनो अपने ही मन को जैसे लबों पर हंसी हो, फूलों जैसे लबों पर हंसी हो, जीवन में आपके कोई ना बेबसी हो, ले आए हम प्यारा सा गुलाब आपके लिए,
बस अब गुलाब जैसी आपकी प्यारी जिंदगी होगी. I accord my warm welcome to our worthy principal sir, Sardar Sandeep Singh ji. Are the team Simi Sharma with their performance on medley of the old songs. This is Simi Arora and your team, please come up on the stage. कहीं जग घूमे थारे जैसा ना कोई, जग घूमे थारे जैसा ना कोई. ना तो हंसना रुमाल कहीं, ना तो खुशबू सुहर कहीं, ना वो अगली दौड़ कहीं, ना वो प्यार सी ना गानी कहीं. जैसी तू है वैसी रहना, जग घूमे धर्म
जीवन का यही है, यही है, यही है रंग रूप, ये जीवन है जिस जीवन का यही है, यही है, यही है रंग रूप, सोए हम हैं बड़ी खुशियाँ for 4 decades, she worked as an excellent teacher. Then she took the charge of pre-primary wing as a headmistress. She successfully supervised the students, motivated and inspired the teachers to do their best. As her long association in this floor, she knew the temperament of each and every teacher, and she tried to take out best of each of them. She is full of energy, systematic, charismatic personality. She carries herself with grace, dignity and elegance. I wish her all the best in her next innings in her life. If we talk about Kiran Jyoti Kaur ma'am, her empathy and regard for each and every one are the two strong characteristics of hers, which I always admire. Absolutely, the two women have said they are both that wonderful beautiful man name. Sunday, look, so she had a course and a Sunday. Love you, ma'am. She is so much dedicated to her duties. She always holds my hand like a mother in my ups and downs. I'm going to miss you so much, ma'am. Thank her from the deep core of my heart. I really respect her. She always helps everyone in their tough times. Best of luck, ma'am. She always supported me. देखो मैम, मुझे मैं वो सर्टिफिकेट बहुत बनवाए मैं आज भी सर्टिफिकेट ही बना रही हूँ.
ਮੈਂ ਬਸ ਠੀਕ ਹਾਂ। ਮੈਨੂੰ ਮੈਮ ਤੋਂ ਬਹੁਤ ਮੋਟੀਵੇਸ਼ਨ ਮਿਲੀ ਅਤੇ ਮੈਂ ਮੈਮ ਨੂੰ ਬਹੁਤ ਮਿਸ ਕਰਾਂਗੀ। ਮੈਂ ਜ਼ਿਆਦਾ ਨਹੀਂ ਹੋ ਸਕਿਆ, ਆਈ ਸਲਿਊਟ ਯੂ ਮੈਮ। ਸ਼ੀ ਇਜ਼ ਅ ਅਮੇਜ਼ਿੰਗ ਪਰਸਨੈਲਿਟੀ, ਵੀ ਹੈਵ ਲਰਨਡ ਅ ਲੋਟ ਫਰੋਮ ਹਰ। ਇਫ ਯੂ ਵਾਂਟ ਟੂ ਆਸਕ ਮੀ ਅਬਾਊਟ ਯੂਅਰ ਮੈਮ, ਆਈ ਮਸਟ ਸੇ ਸ਼ੀ ਇਜ਼ ਅ ਮਦਰ। ਯੂ ਮੇ ਹਮੇਸ਼ਾ ਹੀ ਸਪੋਰਟਿਵ ਰਹਿਣਾ। ਆਈ ਆਲਵੇਜ਼ ਫੀਲ ਰਿਲੈਕਸਡ ਵੈਨ ਆਈ ਡਿਸਕਸ ਐਂਡ ਰੀਲੀ ਥਿੰਕ ਵਿਦ ਮੈਮ। ਕੰਗ੍ਰੈਚੁਲੇਸ਼ਨ ਮੈਮ ਔਨ ਯੂਅਰ ਰਿਟਾਇਰਮੈਂਟ, ਐਂਡ ਯੂ ਆਰ ਵੈਰੀ ਸਵੀਟ ਐਂਡ ਕਾਈਂਡ ਐਂਡ ਵੈਰੀ ਨਾਈਸ ਕੇਅਰਿੰਗ ਐਂਡ ਸਪੋਰਟਿਵ ਟੂ ਆਲ। ਯੂ ਆਰ ਵੈਰੀ ਸਿਨਸੀਅਰ ਐਂਡ ਕੋਆਪਰੇਟਿਵ ਮੈਮ, ਅ ਵੈਰੀ ਗੁੱਡ ਐਡਮਿਨਿਸਟ੍ਰੇਟਰ ਮੈਮ, ਵੀ ਰੀਲੀ ਮਿਸ ਯੂ ਮੈਮ। ਆਪਣੀ ਉਹ ਕਲਾਸ ਕਿਤੇ ਆ ਗਈ ਤੇ ਉਹ ਆਪਣਾ ਸਕੂਲ ਦਾ ਟਾਈਮ ਕਿਤੇ ਆ ਮੈਡਮ ਹਰਜੀਤ ਕੋਲੋਂ, ਰਾਜੇਸ਼ ਸਰ ਐਂਡ ਮੈਮ ਮਨਮੋਹਨ ਕੌਰ ਉਹਨਾਂ ਨੂੰ ਸੁਰ ਤੇ ਤਾਲ ਦੇਣਗੇ।
Thank you.
ਆਪਣਾ ਸਮਾਂ ਬਣਿਆ ਤੁਸੀਂ ਹਰਜੀਤ ਮੈਮ on stage our headmistress Mrs. Manjinder Kaur Bhullar to say a few words. Good morning everyone. Thank you everyone for coming to this small get together for celebrating this heartfelt moment. It's truly an honor to be delivering this speech in front of all of you. Today we are gathered here to bid farewell to Mrs. Kiran Jyot Kaur, who has completed her job tenure of almost 39 years and is on the way to beautiful and relaxed phase of her life. During my journey of growth and learning as headmistress, she has been an integral part of this experience. She has a unique personality full of ideas and talents and is leaving an indelible mark on this institution. As we say goodbye, we remember the laughter, the good times, and the memories we shared together. Our daily routine work, all events have been made more enjoyable merely by her experience. Her leadership skills, communication tactics, and team spirit have been a source of inspiration for all of us, and we are grateful for the lessons we learned from her. Her departure will leave a void in our hearts, but we are confident that she will continue to shine and will enjoy her new innings as well. We wish her all the best and hope she will enjoy healthy, happy routine in her new era. She will always be remembered as a true gem of our school. ਮੈਮ ਹਮੇਸ਼ਾ ਕਹਿੰਦੇ ਆ ਕਿ ਤੁਸੀਂ ਮੈਨੂੰ ਯਾਦ ਕਰੋਗੇ ਤੇ ਮੈਂ ਮੈਮ ਨੂੰ ਇਹ ਕਹਿੰਦੀ ਹੁੰਦੀ ਹਾਂ ਕਿ ਮੈਮ ਅਸੀਂ ਭੁੱਲਾਂਗੇ ਤੇ ਯਾਦ ਕਰਾਂਗੇ ਨਾ ਸੋ ਸ਼ੀ ਵਿਲ ਬੀ ਇਨ ਆਰ ਹਾਰਟਸ ਆਲ ਦਾ ਬੈਸਟ ਮੈਮ ਮਿਸਿਸ ਹਰਜਿੰਦਰ ਕੌਰ ਵਿਦ ਹਰ ਰੈਟਰੋ ਸੌਂਗਸ ਹਰਜਿੰਦਰ ਮੈਮ ਐਂਡ ਅਰੁਣੀ ਮੈਮ ਪਲੀਜ਼ ਕਮ ਜੋ ਵੀ
ਹਰਮੀਤ ਮੈਮ ਨੇ ਖੁਦ ਮੈਨੂੰ ਅਪਰੋਚ ਕਰਕੇ ਟਾਈਮ ਲਿਆ ਕਿ ਮੈਂ ਵੀ ਮੈਮ ਬਾਰੇ ਕੁਝ ਕਹਿਣਾ ਹੈ। ਸੋ ਪਲੀਜ਼ ਹਰਮੀਤ ਸੰਗੀ ਮੈਮ, ਸਟੇਜ ਇਜ਼ ਆਲ ਯੋਰਸ, ਕਮ ਅਪ ਔਨ ਸਟੇਜ ਪਲੀਜ਼। ਸਰਦਾਰ ਗੁਰਪ੍ਰੀਤ ਸਿੰਘ ਜੀ ਸੇਠੀ, ਮੈਂਬਰ ਇੰਚਾਰਜ ਆਫ ਦਿਸ ਐਸਟੀਮਡ ਇੰਸਟੀਟਿਊਸ਼ਨ ਜੀ ਟੀ ਰੋਡ ਸਕੂਲ, ਵੈਲਕਮ ਸਰ। Harmeet Sanghi ma'am will give her presentation and her viewpoints on today's program. Mehr 21 saalan di ek saad murati soni jehi kudi akhaan vich lakhan supne sajai apne vadhiya bhavikh layi is sanstha de vehde vich aundi hai apne vishe di mahir ਹਸੂ ਹਸੂ ਕਰਦਾ ਚਿਹਰਾ ਕਦੇ ਮੱਥੇ ਦੇ ਤੂੜੀ ਨਹੀਂ ਕੰਮ ਕਰਦਿਆਂ ਕਿਸੇ ਨੂੰ ਨਾ ਨਹੀਂ ਕਰਨੀ ਸਮੇਂ ਦੀ ਇੰਨੀ ਪਾਬੰਦ ਕਿ 39 ਸਾਲਾਂ ਦੀ ਨੌਕਰੀ ਦੇ ਵਿੱਚ ਇੱਕ ਵੀ ਦਿਨ ਸਕੂਲ ਦੇ ਸਮੇਂ ਤੋਂ ਦੇਰੀ ਨਾਲ ਨਾ ਪਹੁੰਚਣਾ ਇਹ ਕਿਸੇ ਹਿੱਸੇ ਆਇਆ ਬਈ ਇਹ ਹਿੱਸੇ ਆਇਆ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਮੈਮ ਕਿਰਨਜੋਤ ਕੌਰ ਜੀ ਦੇ। ਪਿਆਰੇ ਦੋਸਤੋ, ਅਸੀਂ ਕਿਤੇ ਘੁੰਮਣ ਚਲੇ ਜਾਈਏ ਤਾਂ ਅਸੀਂ ਹੋਟਲ ਦੇ ਵਿੱਚ ਇੱਕ ਜਾਂ ਦੋ ਦਿਨ ਲਈ ਕਮਰਾ ਕਿਰਾਏ ਤੇ ਲੈ ਕੇ ਰਹਿੰਦੇ ਹਾਂ ਤੇ ਉਹ ਕਮਰਾ ਸਾਨੂੰ ਆਪਣਾ ਆਪਣਾ ਲੱਗਣ ਲੱਗਦਾ ਹੈ। ਅਸੀਂ ਉੱਥੋਂ ਵਾਪਸ ਆਉਣ ਲੱਗਿਆ ਉਸ ਕਮਰੇ ਨੂੰ ਕਿੰਨੀ ਵਾਰ ਨਿਹਾਰਦੇ ਹਾਂ ਤੇ ਜਿਸ ਸ਼ਖਸੀਅਤ ਨੇ ਆਪਣੀ ਜ਼ਿੰਦਗੀ ਦੇ 39 ਵਰੇ ਇਸ ਸੰਸਥਾ ਨੂੰ ਦਿੱਤੇ ਹੋਣ
ਉਹ ਜਦੋਂ ਇਸ ਸੰਸਥਾ ਤੋਂ ਵਿਦਾਇਗੀ ਲੈ ਕੇ ਬਾਹਰ ਦੇ ਗੇਟ ਤੱਕ ਜਾਵੇਗੀ ਤਾਂ ਉਸਦੇ ਚੇਤਿਆਂ ਵਿੱਚ ਉਹ ਥੋੜੇ ਜਿਹੇ ਕਮਰਿਆਂ ਵਾਲਾ ਸਕੂਲ, ਥੋੜਾ ਜਿਹਾ ਸਟਾਫ, ਉਹ ਪਿੱਪਲ ਦੇ ਪੱਤਿਆਂ ਦੀ ਖੜਖੜ ਤੇ ਬੇਰੀ ਥੱਲੇ ਖੇਡਦੇ ਫੁੱਲਾਂ ਵਰਗੇ ਬੱਚੇ ਸਭ ਯਾਦ ਆ ਜਾਵੇਗਾ। ਉਸਨੇ ਆਪਣੀਆਂ ਅੱਖਾਂ ਦੇ ਸਾਹਮਣੇ ਇੱਕ ਮੰਜ਼ਲਾ ਇਮਾਰਤ ਨੂੰ ਤਿੰਨ ਮੰਜ਼ਲਾ ਇਮਾਰਤ ਵਿੱਚ ਬਦਲਦਿਆਂ ਵੇਖਿਆ। ਜਦੋਂ ਇੱਥੋਂ ਜਾਵੇਗੀ ਉਸਦੇ ਚੇਤਿਆਂ ਵਿੱਚ ਉਹ ਆਇਆ, ਉਹ ਸਵੀਪਰ, ਉਹ ਮਾਲੀ, ਉਹ ਆਡੀਟੋਰੀਅਮ, ਉਹ ਕੈਂਟੀਨ, ਉਹ ਦਫ਼ਤਰ, ਉਹ ਸਹੇਲੀਆਂ ਨਾਲ ਹੱਸੇ ਹਾਸੇ ਸਭ ਯਾਦ ਆ ਜਾਣਗੇ। ਕੋਈ ਵੀ ਫੰਕਸ਼ਨ ਹੋਣਾ ਤਾਂ ਮੈਂ ਮੈਮ ਨੂੰ ਕਹਿਣਾ, ਮੈਮ ਤੁਸੀਂ ਆਡੀਟੋਰੀਅਮ ਚ ਮੇਰਾ ਡਰਾਮਾ ਵੇਖਣ ਕਿਉਂ ਨਹੀਂ ਆਏ? ਤਾਂ ਮੈਮ ਨੇ ਕਹਿਣਾ ਆਪਣੇ ਲਹਿਜੇ ਅਨੁਸਾਰ, ਮਜ਼ਾਕੀਆਂ ਨੇ ਬਹੁਤ ਮੇਰੇ ਵਾਂਗ ਕਹਿਣਾ, ਨਾ ਨਾ ਹਰਮੀਤ, ਮੇਰੀ ਡਿਊਟੀ ਤਾਂ ਇੱਥੇ ਰੋਟੀ ਪਾਣੀ ਤੇ ਲੱਗੀ ਹੈ, ਆ ਡਰਾਮੇ ਵੇਖਣੇ, ਫੰਕਸ਼ਨ ਵੇਖਣੇ, ਡਿੰਪੀ, ਕਵਲ, ਰਾਜ ਇਹਨਾਂ ਦੇ ਹਿੱਸੇ ਆਏ ਨੇ। ਪਿਆਰੇ ਦੋਸਤੋ, ਇੱਕ ਅਧਿਆਪਕ ਆਪਣੇ ਵਿਦਿਆਰਥੀਆਂ ਨੂੰ ਸਿੱਖਿਆ ਦਿੰਦਾ ਹੈ ਤੇ ਇੱਕ ਉਸਾਰੂ ਸੋਚ ਵਾਲਾ ਅਧਿਆਪਕ ਆਪਣੇ ਵਿਦਿਆਰਥੀਆਂ ਦਾ ਸਰਵਪੱਖੀ ਵਿਕਾਸ ਕਰਦਾ ਹੈ, ਉਸਦੀ ਕਲਾ ਨੂੰ ਪਹਿਚਾਣਦਾ ਹੈ, ਉਸਨੂੰ ਤਰਾਸ਼ਦਾ ਹੈ। ਉਹ ਆਪਣੀ ਸੰਸਥਾ ਲਈ ਇੰਨਾ ਪਿਆਰ ਤੇ ਉਸਦੀਆਂ ਜੜ੍ਹਾਂ ਨਾਲ ਜੁੜਿਆ ਹੁੰਦਾ ਹੈ ਕਿ ਆਪਣੀ ਜ਼ਿੰਦਗੀ ਵਿੱਚ ਮਿਲੀ ਸਰਕਾਰੀ ਨੌਕਰੀ ਤੇ ਕੈਨੇਡਾ ਵਰਗੇ ਮੁਲਕ ਦੀ ਕੀਆ ਤੱਕ ਠੁਕਰਾ ਦਿੰਦਾ ਹੈ। ਇਹ ਰਿਸ਼ਤੇ ਆਇਆ ਹੈ ਮੈਮ ਕਿਰਨਜੋਤ ਕੌਰ ਜੀ ਦੇ। ਮੈਮ, ਅੱਜ ਤੁਸੀਂ ਇਸ ਸੰਸਥਾ ਵਿੱਚੋਂ ਖਾਲੀ ਝੋਲੀ ਨਹੀਂ ਜਾਓਗੇ, ਤੁਸੀਂ ਆਪਣੀ ਝੋਲੀ ਵਿੱਚ ਬਹੁਤ ਸਾਰੀਆਂ ਦੁਆਵਾਂ, ਪਿਆਰ, ਸਾਡੇ ਹਾਸੇ, ਰੋਸੇ, ਗਿਲੇ ਸਭ ਲੈ ਕੇ ਜਾਓਗੇ। ਚੜ੍ਹਦੀ ਕਲਾ ਦੀ ਪ੍ਰਤੀਕ ਇਸ ਮਾਨ ਮਤੀ ਸ਼ਖਸੀਅਤ ਨੂੰ ਸਾਡਾ ਦਿਲੋਂ ਸਲਾਮ। ਅੱਜ ਇਹ ਸੋਹਣੀ ਜਿਹੀ ਕਿਰਨ ਜਦੋਂ ਇੱਥੋਂ ਵਿਦਾਇਗੀ ਲੈ ਕੇ ਘਰ ਜਾਵੇਗੀ, ਘਰ ਸ਼ੀਸ਼ੇ ਸਾਹਮਣੇ ਖਲੋ ਕੇ ਜਦੋਂ ਆਪਣਾ ਚਿਹਰਾ ਨਿਹਾਰੇਗੀ ਨਾ, ਤਾਂ ਮਾਣ ਨਾਲ ਭਰ ਜਾਵੇਗੀ ਤੇ ਕਹੇਗੀ, ਯੈਸ, ਆਈ ਹੈਵ ਡਨ ਮਾਈ ਜੋਬ, ਤੇ ਇੱਕ ਗਰੂਰ ਨਾਲ ਭਰ ਜਾਵੇਗੀ, ਇੱਕ ਗਰੂਰ ਨਾਲ ਭਰ ਜਾਵੇਗੀ। ਮੈਮ, ਤੁਸੀਂ ਸਾਡੇ ਹਾਸਿਆਂ ਵਿੱਚ, ਸਾਡੇ ਚੇਤਿਆਂ ਵਿੱਚ ਹਮੇਸ਼ਾ ਆਬਾਦ ਰਹੋਗੇ, ਹਮੇਸ਼ਾ ਆਬਾਦ। ਧੰਨਵਾਦ। ਇਟ ਵਾਸ ਕੁਆਇਟ ਇਮੋਸ਼ਨਲ। ਨਾਓ ਆਈ ਵੁੱਡ ਲਾਈਕ ਟੂ ਕਾਲ ਅਪਨ ਸਟੇਜ ਆਰ ਵਰਦੀ ਪ੍ਰਿੰਸੀਪਲ ਸਰ, ਮੈਂਬਰ ਇੰਚਾਰਜ, ਆਰ ਹੈਡ ਮਿਸਟ੍ਰੈਸਿਸ, ਪਲੀਜ਼ ਕਮ ਅਪਨ ਦਾ ਸਟੇਜ ਫਾਰ ਦਾ ਆਨਰਿੰਗ ਸੈਰੇਮਨੀ। We welcome our old student and renowned singer, V. Singh.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈ ਐਮ ਸੋ ਗ੍ਰੇਟਫੁਲ ਟੂ ਸੀ ਸਚ ਸਵੀਟ ਪੀਪਲ ਹੇਅਰ। ਵੀ ਆਰ ਅ ਫੈਮਲੀ ਆਈ ਨੋ, ਐਂਡ ਯੂ ਪੀਪਲ ਆਰ ਲਾਈਕ ਫਲਾਸ, ਐਂਡ ਦ ਮੈਮ ਦ ਗਾਰਡਨਰ, ਦ ਵੇ ਸ਼ੀ ਇਜ ਲੁਕਡ ਆਫਟਰ ਯੂ, ਵਾਟਰਡ ਯੂ, ਨਾਓ ਸ਼ੀ ਇਜ ਗੋਇੰਗ ਫੋਰ ਅਨਦਰ ਜਰਨੀ। ਆਈ ਵੁੱਡ ਸੇ ਨੋ, ਸ਼ੀ ਇਜ ਨੋਟ ਰਿਟਾਇਰਿੰਗ, ਸ਼ੀ ਇਜ ਗੋਇੰਗ ਟੂ ਹੈਵ ਅ ਸੈਕਿੰਡ ਇਨਿੰਗਸ। ਯੂ ਨੋ, ਇਫ ਯੂ ਪੀਪਲ ਵਾਚ ਕ੍ਰਿਕਟ, ਫਸਟ 100 ਇਜ ਇੰਪੋਰਟੈਂਟ, ਆਈ ਨੋ ਦੈਟ, ਐਂਡ ਵੀ ਐਵਰੀਵਨ ਐਪਰੀਸ਼ੀਏਟਿਡ ਇਟ, ਬਟ ਦ ਡਬਲ 100, ਦ ਸੈਕਿੰਡ ਇਨਿੰਗਸ, ਦ ਪੀਪਲ ਵਿਲ ਰਿਮੈਂਬਰ ਦੈਟ ਟੂ। ਨਾਓ ਇਜ਼ ਅ ਟਾਈਮ ਦੈਟ ਯੂ ਕੈਨ ਲੁੱਕ ਆਫਟਰ ਯੋਰ ਹੋਬੀਜ਼, ਦ ਥਿੰਗਸ ਵਿਚ ਯੂ ਹੈਵ ਨਿਗਲੈਕਟਿਡ, ਓਵਰਲੁੱਕ, ਯੋਰ ਫੈਮਲੀ, ਯੋਰ ਪੈਸ਼ਨ, ਦ ਥਿੰਗਸ ਯੂ ਹੈਵ ਗਿਵਨ ਟੂ ਦ ਸਕੂਲ, ਦ ਕਾਲਜ, ਐਂਡ ਇਨਫੈਕਟ ਯੋਰ ਡਿਊਟੀ। ਨਾਓ ਇਜ਼ ਅ ਟਾਈਮ ਟੂ ਲੁੱਕ ਆਫਟਰ ਯੋਰ ਸੈਲਫ, ਡੂ ਵਾਟ ਯੂ ਵਾਂਟ ਟੂ ਡੂ, ਬੀ ਅ ਫ੍ਰੀ ਬੋਏ। Congratulations on your retirement, and you have a lovely, lovely retirement. Thank you so much. Now presenting before you a word of honor to our beloved Kiran Jot ma'am. A huge round of applause. Rajdeep, please hold the an honor of retirement. Although you are not tired yet, but age is just a number, so we are calling you retired. A token of love from the from the school. School, sir. I also want to call upon stage Sardar Bhupinder Singh ji. Please accompany ma'am, because from tomorrow onward you are her companion. She is leaving us. A card and a token of love from pre-primary wing. I would call upon stage Varinder Maan ma'am. Simi ma'am, please come accompany. Ma'am, Manvinder Puller, please. It's just a token of love. Nothing, ma'am, nothing.
Another token of love from school side. Beer Singh is also presenting a token of love in the form of a beautiful It's His Own Way. Give a big round of applause, teachers. Now we will have cake cutting. For that, I would like to call upon the stage all the family members. Please accompany ma'am and headmistresses. Please take the teachers from primary wing. Please give a good round of applause. ਦੇਖੋ ਮੈਮ ਤੁਸੀਂ ਕਿੰਨਾ ਪਿਆਰ ਵੰਡਿਆ ਅੱਜ ਜਿੰਨਾ ਤੁਹਾਨੂੰ ਮਿਲ ਰਿਹਾ ਬਹੁਤ ਥੋੜਾ ਹੈ Looking at everyone, I am godless now. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ
Kiran ma'am, I will speak in the original language, that is Punjabi. Kiran ma'am, life de vich almost mass profession de vich almost 20 saal ho gaye. Farewells mainu vi miliyan mere previous schools ton. Do farewells miliyan, farewells dittiyan vi bahut, farewells dekhiyan vi bahut. But jo aaj mainu feel hoya Kiran ma'am tadi farewell dekh ke, teaching profession ਇੱਕ ਇੱਦਾਂ ਦਾ profession ਹੈ ਜਿਹੜਾ ਕਿ ਬਾਕੀ ਸਾਰੇ professions ਨੂੰ ਜਨਮ ਦਿੰਦਾ ਹੈ, ਇਹ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ। ਕੋਈ ਵੀ profession ਦੇਖ ਲਓ, ਹਰ ਕਿਸੇ profession ਹੈ, ਹਰ ਕਿਸੇ ਨੇ ਨਰਸਰੀ ਕਲਾਸ ਔਨਵਰਡਸ ਹੀ ਪੜ੍ਹਾਈ ਕੀਤੀ ਹੈ, ਹੋਟਲ ਪਲੱਸ ਟੂ ਤੋਂ ਬਾਅਦ ਅਲੱਗ ਅਲੱਗ ਏਰੀਆਜ਼ ਅਲੱਗ ਅਲੱਗ ਯੂ ਨੋ ਕੈਰੀਅਰ ਦੇ ਵਿੱਚ ਚਲੇ ਜਾਂਦੇ ਹੈ। ਬਟ ਜਿਹੜਾ ਸਾਡਾ ਟੀਚਿੰਗ profession ਹੈ, ਇਹ ਬਰਥ ਦਿੰਦਾ ਬਾਕੀ ਸਾਰੇ professions। ਬਟ ਮੈਂ ਇਸ ਚੀਜ਼ ਨੂੰ ਐਕਸੈਪਟ ਕਰਦਾ ਬੀਂਗ ਹੈਡ ਆਫ ਦਿਸ ਫੈਮਲੀ ਕਿ ਜਿਹੜੇ ਟੀਚਰਸ ਆ ਸੋਸਾਇਟੀ ਦੇ ਵਿੱਚ, ਸਾਡੀ ਜਿਹੜੀ ਸੋਸਾਇਟੀ ਦੇ ਵਿੱਚ ਟੀਚਰਸ ਆ, ਨੋ ਡਾਊਟ ਜੇ ਮੋਨੇਟੀ ਦੇਖਿਆ ਜਾਵੇ ਤਾਂ ਜੋ ਡਿਜ਼ਰਵ ਕਰਦੇ ਉਹਨਾਂ ਨੂੰ ਉਹਨਾਂ ਦਾ ਹੱਕ ਨਹੀਂ ਮਿਲਦਾ। ਐਕਸੈਪਟ ਇਟ। ਜਿਹੜਾ ਕਿ ਜਨਮ ਦੇ ਰਿਹਾ ਬਾਕੀ ਸਾਰੇ ਪ੍ਰੋਫੈਸ਼ਨਸ ਨੂੰ, ਅਸੀਂ ਉਹ ਲੋਕ ਆ ਜਿਹੜੇ ਇੰਜੀਨੀਅਰਸ ਕ੍ਰੀਏਟ ਕਰਦੇ ਹਾਂ, ਅਸੀਂ ਉਹ ਲੋਕ ਆ ਜਿਹੜੇ ਡਾਕਟਰਸ ਕ੍ਰੀਏਟ ਕਰਦੇ ਹਾਂ। ਬਟ ਇਹ ਇੰਜੀਨੀਅਰਸ ਡਾਕਟਰਸ ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਫਾਈਨੈਂਸ਼ਲੀ ਸਾਡੇ ਨਾਲੋਂ ਜ਼ਿਆਦਾ ਸਟਰੋਂਗ ਹੋ ਜਾਂਦੇ ਆ, ਮੈਂ ਮੰਨਦਾ ਇਸ ਚੀਜ਼। ਬਟ ਜੋ ਟੀਚਰ ਦਾ ਰੋਲ ਹੈ, ਟੀਚਰ ਨੂੰ ਖੁਸ਼ੀ ਮਿਲਦੀ ਹੈ ਆਪਣੇ ਬੱਚਿਆਂ ਨੂੰ, ਆਪਣੇ ਸਟੂਡੈਂਟਸ ਨੂੰ ਤਰੱਕੀਆਂ ਦੇ ਰਾਹਾਂ ਤੇ ਦੇਖ ਕੇ, ਮੇਰੇ ਹਿਸਾਬ ਨਾਲ ਉਨੀ ਪੇਰੈਂਟਸ ਨੂੰ ਵੀ ਨਹੀਂ ਮਿਲਦੀ। ਜਦੋਂ ਰਿਜ਼ਲਟ ਆਉਂਦਾ ਨਾ ਐਨੁਅਲ ਬੋਰਡ ਦਾ 10th ਔਰ ਪਲੱਸ ਟੂ ਕਲਾਸ ਦਾ, ਇਹਨਾਂ ਪੇਰੈਂਟਸ ਨੂੰ ਟੈਨਸ਼ਨ ਨਹੀਂ ਹੁੰਦੀ ਰਿਜ਼ਲਟ ਦੀ ਜਿੰਨੀ ਟੀਚਰਸ ਨੂੰ ਹੁੰਦੀ, ਬਿਕੋਜ਼ ਦੇ ਥਿੰਕ ਇਟਸ ਦੇਅਰ ਰਿਜ਼ਲਟ ਇਨ ਹੈਂਡ। ਟੀਚਰਸ ਡੇ ਵਾਲੇ ਦਿਨ ਸਵੇਰੇ ਜਦੋਂ ਤੁਸੀਂ ਉੱਠਦੇ ਹੋ, ਮੈਂ ਆਪਣਾ ਐਕਸਪੀਰੀਅੰਸ ਦੱਸ ਰਿਹਾ, ਟੀਚਰਸ ਡੇ ਵਾਲੇ ਦਿਨ ਸਵੇਰੇ ਜਦੋਂ ਤੁਸੀਂ ਉੱਠਦੇ ਹੋ, ਆਪਾਂ ਮੋਬਾਈਲ ਦੇਖਦੇ ਹੋ ਜਾਂ ਸਵੇਰੇ ਹੀ ਮੋਬਾਈਲ ਦੇ ਰਿੰਗ ਟੋਨ ਵੱਜਦੀ ਹੈ ਸਵੇਰੇ 4:30 ਵਜੇ, ਮੇਰੇ ਨਾਲ ਹੋਇਆ, ਮੈਂ ਆਪਣਾ ਐਕਸਪੀਰੀਅੰਸ ਦੱਸ ਰਿਹਾ। ਸਰ ਆਈ ਐਮ ਦਿਸ ਵਨ, ਆਈ ਐਮ ਰੋਸ਼ਨੀ ਸ਼ਰਮਾ, ਆਈ ਐਮ ਵਰਕਿੰਗ ਐਜ਼ ਅਸਿਸਟੈਂਟ, ਯੂ ਨੋ, ਅਸਿਸਟੈਂਟ ਚੇਅਰਮੈਨ ਆਫ ਦਿਸ ਪਰਟੀਕੁਲਰ ਆਰਗੇਨਾਈਜੇਸ਼ਨ ਡਿਊ ਟੂ ਯੂਅਰ ਗਾਈਡੈਂਸ। ਉਦੋਂ ਜੋ ਖੁਸ਼ੀ ਮਿਲਦੀ ਹੈ ਨਾ, ਉਦੋਂ ਸਾਡੀ ਖੁਸ਼ੀ ਠੀਕ ਹੈ। ਜਦੋਂ ਬੱਚੇ ਯਾਦ ਰੱਖਦੇ ਹੈ, ਜੇ ਮੈਂ ਵੀਰ ਸਿੰਘ ਸਰ ਜੀ ਦੀ ਗੱਲ ਕਰਾਂ, ਸਰ ਇੱਥੇ ਆਏ ਹੈ ਠੀਕ ਹੈ, ਇਹਨਾਂ ਦਾ ਪਿਆਰ ਹੀ ਹੈ, ਇਹਨਾਂ ਦਾ ਪਿਆਰ ਹੈ ਕਿਰਨ ਮੈਮ ਦੇ ਨਾਲ, ਬਲੈਸਿੰਗ ਕਿਰਨ ਮੈਮ ਜਿਹਨਾਂ ਨੂੰ ਮਿਲੀਆਂ ਹੈ, ਜਿਹੜੇ ਕਿ ਅੱਜ ਇਸ ਮੁਕਾਮ ਤੇ ਪਹੁੰਚੇ ਹੈ। ਸੋ ਕਿਰਨ ਮੈਮ, ਜੇ ਮੈਂ ਤੁਹਾਡੀ ਗੱਲ ਕਰਾਂ, ਆਈ ਜੁਆਇੰਟ ਦਿਸ ਐਸਟੀਮ ਆਰਗੇਨਾਈਜੇਸ਼ਨ ਔਨ 1st of April 2013, ਇਨਫੈਕਟ ਇੱਕ ਸਾਲ ਹੋ ਗਿਆ ਮੈਨੂੰ, ਕੱਲ੍ਹ ਪਰਸੋਂ ਇੱਕ ਸਾਲ ਹੋ ਜਾਣਾ ਠੀਕ ਹੈ, ਇੱਕ ਸਾਲ ਹੋ ਜਾਣਾ। ਇੱਕ ਸਾਲ ਦੇ ਵਿੱਚ ਮੈਂ ਨਹੀਂ ਕੋਈ ਏਦਾਂ ਦਾ ਦਿਨ ਦੇਖਿਆ ਕਿ ਕਿਰਨ ਮੈਮ ਦੇ ਮੂੰਹ ਤੇ ਕੋਈ ਸ਼ਿਕਵਾ ਹੋਵੇ ਠੀਕ ਹੈ। ਇਹਨਾਂ ਦੇ ਫਲੋਰ ਨੇ ਸਭ ਕੁਛ ਪਹਿਲਾਂ ਦੱਸ ਗਏ ਆ, ਜੋ ਵੀ ਵੀਡੀਓ ਕਲਿਪਸ ਦੇ ਥਰੂ ਦੱਸਿਆ ਜਾਂ ਦਿਖਾਇਆ ਗਿਆ, ਉਹੀ ਮੈਂ ਚੀਜ਼ਾਂ ਦੱਸਣਾ ਚਾਹੁੰਦਾ ਸੀ ਜਿਹੜੇ ਪਹਿਲੇ ਦੱਸ ਚੁੱਕੇ ਆ। ਹਰ ਵੇਲੇ ਚਿਹਰੇ ਤੇ ਮੁਸਕਰਾਹਟ ਠੀਕ ਹੈ। ਮੈਂ ਕੋਈ ਕਹਿਣਾ ਮੈਮ ਐਨੁਅਲ ਫੰਕਸ਼ਨ ਕਰਨਾ ਬੱਚਿਆਂ ਦਾ, ਸਰ ਟੈਨਸ਼ਨ ਨਾ ਲਵੋ, ਹੋ ਜਾਏਗਾ, ਹੱਸਦੇ ਹੱਸਦੇ ਕਹਿਣਾ ਹੋ ਜਾਏਗਾ।
और इट वॉज बियॉन्ड माई एक्सपेक्टेशन जो मैं सोच रहा हूँ ਇੱਕ ਪਿੱਛੇ ਜੇ ਥੋੜੇ ਦਿਨ ਪਹਿਲਾਂ ਆਪਾਂ ਐਨੁਅਲ ਫੰਕਸ਼ਨ ਐਕਚੁਲੀ ਇੱਕ ਵਾਜ ਲਾਈਕ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸੈਰੇਮਨੀ ਉਹ ਤੋਂ ਪਹਿਲਾਂ ਵੀ ਇੱਕ ਐਨੁਅਲ ਫੰਕਸ਼ਨ ਅਸੀਂ ਸੈਲੀਬ੍ਰੇਟ ਕੀਤਾ ਇੱਥੇ ਸੋ ਆਈ ਵਾਜ਼ ਟੂ ਹੈਪੀ ਐਟ ਦੈਟ ਟਾਈਮ ਕਿ ਮੈਂ ਸਪੈਸ਼ਲੀ ਆਈ ਵਾਜ਼ ਫੀਲਿੰਗ ਓਨਰ ਕਿ ਇਹਨਾਂ ਦੇ ਫਲੋਰ ਤੇ ਗਿਆ ਤੇ ਮੈਂ ਬੈਠਾ ਉੱਥੇ 10-15 ਮਿੰਟ ਮੈਂ ਆਈਡੀਆਜ਼ ਵੀ ਲਏ ਡੈਫੀਨੇਟਲੀ ਆਈ ਵਾਜ਼ ਇਨ ਦਿਸ ਟੀਚਿੰਗ ਪ੍ਰੋਫੈਸ਼ਨ ਸਟਾਰਟਿੰਗ ਫਰੋਮ ਦ ਸਟਾਰਟਿੰਗ ਸਟੇਜ ਆਫ ਮਾਈ ਟੀਚਿੰਗ ਪ੍ਰੋਫੈਸ਼ਨ ਆਈ ਵਾਜ਼ ਪੀਜੀਟੀ ਮਾਈ ਸਬਜੈਕਟ ਵਾਜ਼ ਇਕਨੋਮਿਕਸ ਠੀਕ ਹੈ ਬਟ ਅੱਜ ਤੱਕ ਮੇਰੇ 20-21 ਸਾਲ ਦੇ ਪ੍ਰੋਫੈਸ਼ਨ ਦੇ ਵਿੱਚ ਜੇ ਮੈਂ ਸੋਚਦਾ ਹਾਂ ਤਾਂ ਸਭ ਨਾਲੋਂ ਔਖੀ ਕਲਾਸ ਜਿਹੜੀ ਪੜ੍ਹਾਉਣੀ ਹੈ ਉਹ ਇਹਨਾਂ ਦੀਆਂ ਫਲੋਰ ਹੈ ਮੈਨੂੰ ਪਤਾ ਕਿਉਂਕਿ ਇਹਨਾਂ ਦਾ ਫਲੋਰ ਹੈ ਇਹੀ ਟੀਚਰਸ ਹੈ ਜਿਹੜੇ ਕਿ ਜੇ ਆਪਾਂ ਆਪਣੀ ਗੱਲ ਕਰੀਏ ਅਸੀਂ ਵੀ ਇੱਦਾਂ ਦੇ ਟੀਚਰਾਂ ਕੋਲੋਂ ਹੀ ਲਿਖਣਾ ਜਾਂ ਪੜ੍ਹਨਾ ਸਿੱਖੇ ਹੈ ਠੀਕ ਹੈ ਅਦਰਵਾਈਜ਼ ਮੈਂ ਇੱਕ ਵਾਰੀ ਆਪਣੇ ਲਾਸਟ ਸਕੂਲ ਚ ਆਈ ਐਮ ਸ਼ੇਅਰਿੰਗ ਵਨ ਆਫ ਮਾਈ ਐਕਸਪੀਰੀਅੰਸ ਲਾਈਕ ਮੈਂ ਇੱਕ ਵਾਰੀ ਕਲਾਸ ਚ ਚਲਾ ਗਿਆ ਐਲ ਕੇ ਜੀ ਕਲਾਸ ਦੇ ਵਿੱਚ ਤੇ ਉਹ ਮੈਨੂੰ ਬੱਚੇ ਅੰਕਲ ਕਹਿ ਰਹੇ ਸੀ ਅੰਕਲ ਮੇਰੇ ਕੋਲ ਬਟ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਸੀ ਕਿ ਉਹਨਾਂ ਨੂੰ ਮੈਂ ਕੰਟਰੋਲ ਕਿੱਦਾਂ ਕਰਾਂ ਇੱਕ ਨੂੰ ਜਾ ਕੇ ਮੈਂ ਬਿਠਾਉਂਦਾ ਸੀ ਦੂਸਰਾ ਮੇਰੇ ਕੋਲ ਚੇਅਰ ਦੇ ਕੋਲ ਆ ਜਾਂਦਾ ਠੀਕ ਹੈ ਸੋ ਦੂਸਰੇ ਨੂੰ ਉਠਾਉਣਾ ਤੀਸਰਾ ਆ ਕੇ ਮੇਰੀ ਉਹ ਪੈਂਟ ਕਿੱਥੋਂ ਲੱਗ ਪੈਂਦਾ ਸੀ ਠੀਕ ਹੈ ਸੋ ਇਟਸ ਟੂ ਹਾਰਡ ਟੂ ਹਾਰਡ ਆਈ ਨੋ ਧਰਮਵੀਰ ਸਰ ਜਦੋਂ ਆਉਂਦੇ ਸੀ ਨਾ ਕਲਾਸ ਚ ਤੇ ਉਹ ਵਨਸ ਅਵਾਇਲ ਕਦੇ ਰੋਣ ਲੈਂਦੇ ਸੀਗੇ ਤੇ ਅਸੀਂ ਕਹਿਣਾ ਕਿ ਹੀ ਇਜ਼ ਡਾਕਟਰ ਧਰਮਵੀਰ ਸਿੰਘ ਪ੍ਰਿੰਸੀਪਲ ਆਫ ਸਕੂਲ ਅੱਧੇ ਬੱਚੇ ਰੋਣ ਲੱਗ ਗਏ ਕਿ ਟੀਕਾ ਲਗਾਉਣਾ ਡਾਕਟਰ ਸੋ ਦੈਟਸ ਵਾਟ ਆਈ ਐਮ ਸ਼ੇਅਰਿੰਗ ਕਿ ਦੇ ਯੂਜ਼ ਟੂ ਕਾਲ ਮੀ ਅੰਕਲ ਕਿ ਅੰਕਲ ਅੰਕਲ ਤੁਸੀਂ ਕੀ ਹੋ ਤੁਹਾਡਾ ਨਾਮ ਕੀ ਹੈ ਇਹ ਹੁੰਦਾ ਸੋ ਇਟਸ ਟੂ ਹਾਰਡ ਆਈ ਨੋ ਐਕਸੈਪਟਡ ਠੀਕ ਹੈ ਬਹੁਤ ਔਖਾ ਹੈ ਮੈਮ ਤੁਹਾਡੀ ਗਾਈਡੈਂਸ ਸਦਾ ਹੀ ਅਸੀਂ ਯਾਦ ਰੱਖਾਂਗੇ ਜੋ ਤੁਸੀਂ ਆਪਣੀ ਟੀਮ ਕਿਉਂਕਿ ਇੱਕ ਲੀਡਰ ਦਾ ਜੋ ਰੋਲ ਹੁੰਦਾ ਆ ਬਿਕੋਜ਼ ਆਮ ਆਲਸੋ ਲੀਡਰ ਬਿਕੋਜ਼ ਇਫ ਆਈ ਵਿਲ ਗਿਵ ਦ ਪ੍ਰੇਜ਼ੀ ਵਰਡਸ ਫੋਰ ਦ ਲੀਡਰ ਤਾਂ ਸਾਰੇ ਕਹਿੰਗੇ ਆਪਣੇ ਵਾਸਤੇ ਦੇ ਰਿਹਾ ਠੀਕ ਹੈ ਜੋ ਲੀਡਰ ਦਾ ਰੋਲ ਹੈ ਉਹ ਬਹੁਤ ਹੀ ਲਾਈਕ ਕਵਲ ਮੈਮ ਵਰਗੇ ਜਿਹੜੇ ਲੀਡਰ ਹੈ ਠੀਕ ਹੈ ਸੋਰੀ ਕਵਲ ਮੈਮ ਦੈਨ ਰੇਨੂ ਮੈਮ ਦੈਨ ਜਿੰਨੇ ਵੀ ਸਾਡੇ ਐਕਸ਼ਨਸ ਆ ਇਟਸ ਨਾਟ ਓਨਲੀ ਕਿਰਨ ਮੈਮ ਇਜ਼ ਦੇਅਰ ਠੀਕ ਹੈ ਸੋ ਜਿੰਨੇ ਵੀ ਸਾਡੇ ਲੀਡਰਸ ਆ ਮੈਨੂੰ ਆਫਿਸ ਦੇ ਵਿੱਚ ਬੈਠਿਆ ਹੁੰਦਾ ਕੋਈ ਟੈਨਸ਼ਨ ਨਹੀਂ ਹੁੰਦੀ ਦੇ ਆਲ ਆਰ ਰਨਿੰਗ ਦੇਅਰ ਕੰਸਰਨ ਫਲੋਰਸ ਵੈਰੀ ਸਕਸੈਸਫੁਲ We will miss you, but you will never be forgotten, is my promise. Thank you, sir. Thank you so much. So, floor, not only your floor, asi every floor, you know, sare members tanu miss karenge, theek hai, but bhullenge kadi nahi. So, thanks to be here for almost 39 years, a huge span of your life. Mainu pata hai, sir, main de Canada jana hai, theek hai, kis province se aa rahe ho? Kehi province se aa rahe ho, sir? Sir, Vince se ja rahe ho. ਮੈਨੂੰ ਵੀ ਪਤਾ ਹੈ ਸਰ ਜਾ ਕੇ ਮੈਮ ਨੇ ਵਿਹਲੇ ਨੀ ਬੈਠਣਾ ਠੀਕ ਹੈ ਵਿਹਲੇ ਨੀ ਬੈਠਣਾ ਮੈਮ ਨੇ ਉੱਥੇ ਜਾ ਕੇ ਵੀ ਬਹੁਤ ਸਾਰੇ ਟੀਚਰਸ ਨੂੰ ਗਾਈਡ ਕਰਨਾ ਹੈ ਇੰਟਰਨੈਸ਼ਨਲ ਕਰੀਕੁਲਮ ਸਪੈਸ਼ਲੀ ਆਈ ਬੀ ਕਰੀਕੁਲਮ ਤੇ ਮੈਂ ਆਪਣੀ ਉਸ ਸਪੀਚ ਦੇ ਵਿੱਚ ਜਿਹੜੀ ਕਲਿੱਪ ਦੇ ਵਿੱਚ ਦੇਖੀਏ ਕਿ ਮੈਮ ਵੈਨ ਐਵਰ ਯੂ ਵਿਲ ਕਮ ਬੈਕ ਫੋਰ ਲਾਈਕ ਸਮਰ ਔਰ ਵਿੰਟਰ ਹੋਲੀਡੇਜ਼ ਸੋ ਡੂ ਕਮ ਹੇਅਰ ਵੀ ਵਿਲ ਬੀ ਨੀਡ ਆਫ ਗ੍
ਠੀਕ ਹੈ ਹਾਂਜੀ ਹਾਂਜੀ ਸਰ ਹਾਂਜੀ ਇਹਦੇ ਹੁਣ ਰਿਟਾਇਰ ਹੋ ਗਏ ਨਾ ਇਹਨੇ ਮੈਨੂੰ ਟਿਕਣ ਨਹੀਂ ਦੇਣਾ
ਬੜੀ ਟਾਈਫਾਈਡ ਦੀ ਪ੍ਰੋਬਲਮ ਹੋਈ, ਇਹਨੇ ਇਹਨਾਂ ਨੂੰ ਪਤਾ ਸੀ ਵੀ ਇੱਥੇ ਮੈਕਸੀਮ ਰੈਸਟ ਚਾਹੀਦੀ ਆ, ਇਹਨੇ ਰੈਸਟ ਇੰਨੀ ਬਿਲਕੁਲ ਨਹੀਂ ਕੀਤੀ, ਓਵਰ ਵਰਕ ਸਕੂਲ ਚੱਲ ਕੇ ਇੱਕ ਜਾਓ ਜਿੱਦਣ ਛੁੱਟੀ ਹੁੰਦੀ ਨਾ, ਤੇ ਮੈਂ ਕਿਹਾ ਇਹਨੂੰ ਹੁਣ ਅੰਤਿਮ ਕਹਿੰਦੇ ਨੇ ਸਾਨੂੰ ਇੱਕ ਚੀਜ਼ ਮੈਂ ਇੱਥੇ ਐਡ ਕਰਨਾ ਚਾਹੁੰਦਾ, ਸਿਰਫ ਤੁਹਾਡੇ ਨਾਲ ਨਹੀਂ ਹੁੰਦਾ ਸਾਰੇ ਨਾਲ ਸਾਰੇ ਨਾਲ ਹੀ ਹੁੰਦਾ, ਇਹ ਯੂਨੀਵਰਸਲ ਰਿਐਲਿਟੀ ਹੈ ਜੀ। ਸੋ ਥੈਂਕਸ ਮੈਮ, ਹਾਂਜੀ ਤੁਸੀਂ ਤੁਹਾਡੀ 9 years ਇਸ ਆਰਗਨਾਈਜੇਸ਼ਨ ਨੂੰ ਦਿੱਤੇ ਮੈਮ, ਔਰ ਤੁਹਾਡੀ ਸਪੋਰਟ ਦੇ ਸਦਕਾ ਹੀ ਸਾਡੀ ਆਰਗਨਾਈਜੇਸ਼ਨ ਇਸ ਮੁਕਾਮ ਤੇ ਪਹੁੰਚੇ ਹੈ, ਠੀਕ ਹੈ। ਤੇ ਆਪਣਾ ਜਿਹੜਾ ਬਾਹਰਲਾ ਨੰਬਰ ਹੈ ਤੁਹਾਡਾ, ਆਈ ਮੀਨ ਇੰਟਰਨੈਸ਼ਨਲ ਜਿਹੜਾ ਤੁਹਾਡਾ ਸੇਮ ਹੋਏਗਾ ਕੈਨੇਡੀਅਨ ਸੇਮ, ਤੁਸੀਂ ਸਾਨੂੰ ਨੰਬਰ ਜ਼ਰੂਰ ਸ਼ੇਅਰ ਕਰੋ, ਸਹੀ ਆਪਾਂ ਜ਼ਰੂਰ ਤੁਹਾਨੂੰ ਕੰਟੈਕਟ ਕਰਾਂਗੇ ਫੋਰ ਗੈਟਿੰਗ ਐਡਵਾਈਸ ਐਜ਼ ਵੈਲ ਐਜ਼ ਗਾਈਡੈਂਸ। ਐਂਡ ਆਈ ਵਿਲ ਰੀਅਲੀ ਗ੍ਰੇਟਫੁਲ ਟੂ ਦਾ ਫੈਮਿਲੀ ਮੈਂਬਰ ਸੁਖਿਰਮ ਮੈਮ ਹੂ ਆਰ ਦੇਅਰ ਇਨ ਆਰ ਸਕੂਲ ਟੂਡੇ। ਸੋ rest, I am also grateful and thankful to Malvinder Puller ma'am, along with like concerned floor members who have raised this wonderful session as well as the event, I know. Okay, so I shared your like whatever you have arranged along with management too, that's why Gurpreet Sethi was here in fact for a short period of time, and so it's, we are really grateful to, from the core of my heart I am thankful to you. Thank you, thank you. From the setup itself you might have observed ma'am, life is full of challenges. Success is a journey, it is not an end. Although you are retiring today ma'am, but before going home you will have to defend yourself in the course, as Simi ma'am has prepared a list of some of the charges. Please ma'am come, please be seated. Okay, Simi ma'am, the criminal is all yours. Rather, I challenge you Simi ma'am, you won't be able to prove any charges against her, I'm damn sure. I want this, I really want it. Okay, let's see. आपकी अदालत में पेश है, आज मुकदमा जारी रहेगा मिसेस किरण ज्योत कौर पर। अपने पंचिंग कार्ड की कसम खा के हाथ रख के कहिए, जो कहेंगे सच कहेंगे, सच के सिवा कुछ नहीं कहेंगे। पंचिंग कार्ड की कसम खानी है कि जो कहेंगे सच कहेंगे, सच के अलावा कुछ नहीं कहेंगे। चले जी, आपकी अदालत पे जनता का मुकदमा ये है, from the last 39 years you have been on time, there was not even a single day you got the red line. Janta jawab maang rahi hai ki aapki is punctuality se dusron ke dil pe kya beeti hai, aapki wajah se hame baatein sunni padi hai, aapki wajah se hamari red lines lagi hai, aapki wajah se sir ki daant khayi hai ki ek kiran maan mein aa sakte hai to aap kyun nahi aa sakte. ਦੇਖੋ ਜੀ, ਇਹ ਤਾਂ ਇੱਕ ਸਟੇਟ ਆਫ ਮਾਇੰਡ ਹੈ, ਅਗਰ ਸੋਚ ਲਿਆ ਟਾਈਮ ਤੇ ਜਾਣਾ ਤੇ ਜਾਣਾ ਹੀ ਹੈ, ਮੀਨ ਜਾਣਾ। ਸੋ ਆਈ ਵਾਂਟ ਐਵਰੀਬਡੀ ਆਫ ਮਾਈ ਸਟਾਫ ਮੈਂਬਰਸ ਟੂ ਬੀ ਔਨ ਟਾਈਮ। ਦੇਖੋ ਜੀ, ਦੇਖੋ ਸਮੇਂ ਤੇ ਬੰਦ ਕਰ ਦੇਣੀ ਹੈ ਉਹ ਜਿਹੜੀ ਮਸ਼ੀਨ ਹੈਗੀ ਹੈ, ਠੀਕ ਹੈ। ਸੋ ਇਟ ਇਜ਼ ਯੋਰ ਡਿਊਟੀ ਟੂ ਰੀਚ ਇਨ ਟਾਈਮ। ਦੇਖੋ, ਸਾਡਾ ਪਹਿਲਾ ਟੀਚਰ ਦਾ ਫਰਜ਼ ਹੀ ਇਹ ਹੈ ਕਿ ਵੀ ਸ਼ੁੱਡ ਬੀ ਪੰਕਚੁਅਲ।
ਤੇ 39 ਇਅਰਸ ਚਾਹੇ ਮੇਰੇ ਬੱਚੇ ਬਹੁਤ ਛੋਟੇ ਸੀ ਚਾਹੇ ਵੱਡੇ ਵੀ ਹੋ ਗਏ ਜਿਸ ਤਰ੍ਹਾਂ ਮਰਜ਼ੀ ਭਾਵੇਂ ਸਕੂਟੀ ਤੇ ਆਉਂਦੀ ਸੀ ਤੇ ਭਾਵੇਂ ਗੱਡੀ ਚ ਆਉਂਦੀ ਸੀ ਬਟ ਉਹਨਾਂ ਨੂੰ ਇੰਸਟਰਕਸ਼ਨ ਇਹੀ ਸੀ ਕਿ ਦੇ ਵਿਲ ਸਿਟ ਬਿਫੋਰ ਮੀ ਇਨ ਦਾ ਕਾਰ ਔਰ ਔਨ ਦਾ ਸਕੂਟਰ ਔਰ ਬਟ ਉਹ ਲੇਟ ਵਾਲਾ ਕੰਮ ਜਿਹੜਾ ਸੀ ਉਹ ਬਰਦਾਸ਼ਤ ਨਹੀਂ ਸੀ ਆਈ ਵਾਂਟ ਐਵਰੀਬਾਡੀ ਟੂ ਬੀ ਪਾਰਟ ਆਫ ਇਟ ਓਕੇ ਜਨਤਾ ਕੀ ਅਦਾਲਤ ਜਾਰੀ ਰਹੇਗੀ ਦੂਸਰਾ ਮੁਕਦਮਾ ਆਪੇ ਇਹ ਹੈ ਕਿ ਦੇਸ਼ ਮੇ ਪੈਟਰੋਲ ਕੀ ਇਤਨੀ ਕਿੱਲਤ ਕੋਰੋਨਾ ਕਾਲ ਮੇ ਵੀ ਆਪ ਹੋਂਡਾ ਸਿਟੀ ਪੇ ਆਤੀ ਆਪਨੇ ਏਕ ਦਿਨ ਵੀ ਇਹ ਨਹੀਂ ਸੋਚਾ ਕਿ ਦੇਸ਼ ਕਮ ਜਾ ਰਹਾ ਹੈ ਦੇਖੋ ਜੀ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਜਿਹੜੇ ਆ ਉਹਨਾਂ ਦੇ ਸਕੂਲ ਚ ਅਸੀਂ ਕੰਮ ਕਰ ਰਹੇ ਹਾਂ ਜੋ ਮੇਰਾ ਵਿਚਾਰ ਹੈ ਕਿ ਸਾਨੂੰ ਬਾਬਾ ਜੀ ਨੇ ਇੰਨੀ ਤੋਫੀਕ ਦਿੱਤੀ ਹੈ ਕਿ ਥੋੜੀ ਜਿਹੀ ਤਨਖਾਹ ਵਿੱਚ ਵੱਡੇ ਵੱਡੇ ਕੰਮ ਕਰ ਲੈਂਦੇ ਸੋ ਤਨਖਾਹ ਤਾਂ ਬਹੁਤ ਥੋੜੀ ਜਿਹੀ ਹੈ ਬਟ ਜਿਹੜਾ ਇੱਕ ਪੰਜਾਬੀ ਜਿਹੜਾ ਘੈਂਟ ਬਣ ਕੇ ਰਹਿਣਾ ਉਹ ਸਾਡੇ ਚੋਂ ਨਹੀਂ ਜਾਂਦਾ ਹੈਗਾ ਸੋ ਮੈਂ ਭਾਵੇਂ ਕਿੱਲਤ ਸੀ ਤੇ ਫੈਮਿਲੀ ਮੈਂਬਰਸ ਵੱਲੋਂ ਸਪੈਸ਼ਲੀ ਮੇਰੇ ਹਸਬੈਂਡ ਵੱਲੋਂ ਮੈਨੂੰ ਇਹੀ ਇੰਸਟਰਕਸ਼ਨ ਸੀਗੀਆਂ ਕਿ ਤਾਂ ਹੀ ਰਹਿਣਾ ਹੈ ਤਲੇ ਨਹੀਂ ਆ ਜਾਏ ਹੁਣ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ ਮੈਮ I want to talk to you, sir. I just want to ask you, she's head here and kar twadi wife hai. Kar vich kis tarah hunde ne head ke wife ki kar di aadi oh chala de hukm. Bhai main te inna de shaad de jaanda ni. ਮੈਂ ਕ੍ਰੇਸੀ ਬਾਰੇ ਤਾਂ ਮੈਨੂੰ ਬਿਲਕੁਲ ਨੌਲੇਜ ਨਹੀਂ ਹੈਗੀ ਮੈਂ ਕਿਸੇ ਨੂੰ ਸ਼ਗਨ ਦੇਣ ਜਾਣਾ ਤਾਂ ਕਿਸੇ ਇੰਨੇ ਵੀ ਨਾਲ ਮੇਰੇ ਜਾਣਾ ਗਈ ਕਿਸੇ ਤੇ ਮੈਂ ਇਹਨੂੰ ਪੁੱਛਣਾ ਉਹ ਤੇ ਕਿੰਨਾ ਸ਼ਗਨ ਦੇਣਾ ਗਾਣਾ ਹੀ ਚੱਲਦਾ ਇੱਥੇ ਲੀਡਰ ਬਣੇ ਤੇ ਉੱਥੇ ਵੀ ਲੀਡਰ ਹੀ ਰੱਖੇ Tanu, you seem happy as well as sad. I don't know why. Happy ki aapke mama free hoke ghar aa rahe hain, you know. And you are sad ki un papa da pata nahi ki banega. Is it so? Ya kabhi tonu aisa lage ki kire maan ne kya hoye? Meri maa na bani. Tu maa ki main maa teri. Kyunki aise aise sunde hain. Nahi, jadon main choti si udon te bahut strict mother si hai. But jadon jadon time grow kita, now I am more like her friend. Okay. Sweere first thing in the morning hai ki I will call her and then I will start my day. That's good. Next question comes to your son-in-law. It's a very short question. You have to describe your mom-in-law in just two adjectives. Negative or positive, up to you. Only two words. ਮੈਨੂੰ ਵਰਡਸ ਨਹੀਂ ਆ ਰਹੇ ਸੋਚਿਆ ਨਹੀਂ ਸੀਗਾ ਕਿ ਇੰਨਾ ਵਧੀਆ ਪਲਾਨ ਦਾ ਉਹ ਟੋਕ ਤੇ ਮੈਂ ਖੁਦ ਕੰਟਰੋਲ ਕਰ ਰਿਹਾ ਸੀ ਸਰ ਤੁਹਾਡੀ ਸਾਸੂ ਮਾਂ ਕਿਦਾਂ ਦੀ ਹੈ ਸਰ ਸੀ ਸਰ ਵੈਰੀ ਨਾਈਸ ਲੇਡੀ ਨਾਈਸ ਲੇਡੀ ਥੈਂਕ ਯੂ ਥੈਂਕ ਯੂ
ਜਵਾਈ ਡਰਦੇ ਨਹੀਂ ਹੁੰਦੇ ਬਟ ਹੀ ਇਜ਼ ਮੋਰ ਸਨ ਫਾਈਨ ਸਰ ਵੀ ਹੈਵ ਸੈਡ ਇਟ ਸੋ ਆਈ ਲਾਈਕ ਮੋਰ ਸਨ ਮੈਮ ਨੈਕਸਟ ਕੁਐਸਚਨ ਵੀ ਵਾਂਟ ਟੂ ਆਸਕ ਯੂ ਵਾਟ ਮੈਮਰੀਜ਼ ਯੂ ਆਰ ਟੇਕਿੰਗ ਅਲੋਂਗ ਡਿਊਰਿੰਗ ਵਿਦ ਯੂਅਰ ਕੈਰੀਅਰ ਦੇਖੋ ਜੀ ਮੈਂ 39 ਇਅਰਸ ਇਸ ਸਕੂਲ ਚ ਸਪੈਂਡ ਕੀਤੇ ਆ ਔਰ ਮੇਰਾ ਟੈਨਿਓਰ ਜਿਹੜਾ ਸੀਗਾ ਇਟ ਵਾਸ ਰੀਅਲੀ ਵੰਡਰਫੁਲ ਐਜ਼ ਅ ਟੀਚਰ ਵੀ ਬਹੁਤ ਵਧੀਆ ਰਿਹਾ ਜਰਨੀ ਬਹੁਤ ਅੱਛੀ ਸੀਗੀ ਐਜ਼ ਅ ਹੈਡ ਵੀ ਜਰਨੀ ਬਹੁਤ ਅੱਛੀ ਸੀਗੀ ਸਭ ਕੋ ਬਹੁਤ ਪਿਆਰ ਮਿਲਿਆ ਇੱਜ਼ਤ ਮਿਲੀ ਮਾਣ ਮਿਲਿਆ ਤੇ ਮੈਂ ਉਸ ਦਿਨ ਦੇਖ ਰਹੀ ਸੀ ਮੈਂ ਬਾਹਰ ਖੜੀ ਸੀ ਤੇ ਸਾਰੇ ਗੇਟ ਕੀਪਰਸ ਆ ਗਏ ਐਂਡ ਦੇ ਸਟਾਰਟਡ ਕਰਾਈ ਮੈਂ ਕਿਹਾ ਤੁਸੀਂ ਕਿਉਂ ਰੋਏ ਕੋਈ ਕਿਸੇ ਨੇ ਕੁਛ ਕਿਹਾ ਕਹਿੰਦਾ ਨਹੀਂ ਮੈਮ ਤੁਸੀਂ ਜਾ ਰਹੇ ਹੋ ਤੇ ਉਹ ਮੈਨੂੰ ਲੱਗਾ ਕਿ ਮੇਰਾ ਸਭ ਕੁਛ ਆ ਗਿਆ ਵਿਛੋੜ ਆਇਆ ਜਾਈਆ ਜਾਂ ਮਾਲੀ ਆਏ ਉਹ ਵੀ ਕਹਿੰਦੇ ਗਾ ਕਿ ਸਾਨੂੰ ਮੈਮ ਨੀਂਦ ਨਹੀਂ ਆਈ ਸਾਨੂੰ ਤੁਸੀਂ ਸੁਣਿਆ ਸੀਗਾ ਆਸ਼ਾ ਕੋਲੋਂ ਜਾਂ ਉਹਦੇ ਕੋਲੋਂ ਕਿ ਤੁਸੀਂ ਜਾ ਰਹੇ ਹੋ ਮੈਂ ਕਿਹਾ ਹਾਂਜੀ ਤੇ ਕਹਿੰਦਾ ਮੈਮ ਅਸੀਂ ਸਾਰੇ ਰਾਤ ਉੱਤੇ ਹੀ ਨਹੀਂ ਸੋਚ ਕੇ ਸੋ ਦਿਸ ਇਜ਼ ਆਲ ਵਾਟ ਆਈ ਹੈਵ ਅਰਨਡ ਹੇਅਰ ਇਹ ਮੈਂ ਸਭ ਕੁਛ ਇਹ ਨਾਲ ਲੈ ਕੇ ਜਾ ਰਹੀ ਹਾਂ ਸੋ ਥੈਂਕਸ ਟੂ ਆਲ ਆਫ ਯੂ ਫੋਰ ਗਿਵਿੰਗ ਸੱਚ ਅ ਗੁੱਡ ਕੇਅਰ ਫੋਰ ਦਾ ਲਵ ਫੋਰ ਦਾ ਅਫੈਕਸ਼ਨ ਐਂਡ ਫੋਰ ਦਾ ਰਿਸਪੈਕਟ ਮੈਮ ਨਾਟ ਜਸਟ ਫਾਈਵ ਕੁਐਸਚਨਸ ਸੋਰੀ ਆਮ ਇੰਟਰਪਟਿੰਗ ਯੂ ਇਨ ਯੈਸ অর ਨੋ ਰੈਪਿਡ ਫਾਇਰ ਕੁਇਕ ਯੋਰ ਫੇਵਰੇਟ ਜੰਕ ਫੂਡ ਬਰਗਰ ਪਲੇਸ ਯੂ ਵਾਂਟ ਟੂ ਟ੍ਰੈਵਲ ਸਵਿਟਜ਼ਰਲੈਂਡ ਏਰੀਅਲ ਔਰ ਸਰਫ ਐਕਸਲ ਏਰੀਅਲ ਔਰ ਸਰਫ ਐਕਸਲ ਸਰਫ ਐਕਸਲ ਡੌਨ ਔਰ ਡਸਕ ਡੌਨ ਓਪਲ ਮੈਮ ਔਰ ਸਿਮੀ ਮੈਮ ਬੋਥ ਮੈਂ ਵੀ ਬੋਲ ਰਹੀ ਹਾਂ How beautiful you are. Rate yourself 1 to 10. I am not at all beautiful. No, I am wise, I am intelligent. Not at all beautiful. Okay, let her know how beautiful is she. And the last question. 10 on 10. 10 on 10. Thank you so much. Aakhri sawal ka jawab. Yahan baithi saari janta janna chahti hai. Aur sir bhi. Itni moti rakam jo aap leke ja rahi hai. Moti rakam. Iska aap kya karegi? ਦੇਖੋ ਜੀ ਕੋਈ ਮੋਟੀ ਰਕਮ ਨਹੀਂ ਲੈ ਕੇ ਜਾ ਰਹੀ ਮੈਂ ਕੋਈ ਮੋਟੀ ਰਕਮ ਮਿਲਣੀ ਵੀ ਨਹੀਂ ਕੋਈ ਮਿਲਦੀ ਨਾ ਰੱਖਣਾ ਸੋ ਆਈ ਐਮ ਟੈਲਿੰਗ ਆਲ ਮਾਈ ਹੈਡ ਸਪੈਸ਼ਲੀ ਦੋਜ਼ ਹੂ ਆਰ ਗੈਟਿੰਗ ਰਿਟਾਇਰਡ ਇਨ ਦ ਕਮਿੰਗ ਇਅਰਸ ਕਿ ਯੂ ਆਰ ਨਾਟ ਗੋਇੰਗ ਟੂ ਗੈਟ ਐਨੀ ਮੋਟੀ ਰਕਮ ਸੋ ਪਲੈਨ ਯੂਅਰ ਰਿਟਾਇਰਮੈਂਟ ਅਕੋਰਡਿੰਗਲੀ ਠੀਕ ਹੈ ਇਹਨਾਂ ਦੇ ਕੋਈ ਵਿਸ਼ਵਾਸ ਨਹੀਂ ਕਰਨਾ ਕਿ ਤਾਂ ਕੀ ਹੋਣਾ ਤੇ ਕੀ ਨਹੀਂ ਹੋਣਾ This is the true picture. ਇਹ ਕੋਈ ਹਾਸੇ ਮਜ਼ਾਕ ਵਾਲੀ ਗੱਲ ਨਹੀਂ ਹੈ ਬਟ ਰੀਅਲੀ ਇਹ ਜਿਹੜੀ ਚੀਜ਼ ਹੈ ਜਿਹੜੀ ਅਸੀਂ ਪ੍ਰਾਈਵੇਟ ਜੋਬਸ ਕਰਦੇ ਹਾਂ ਇਹਦੇ 'ਚ ਇਹ ਕੁਛ ਹੈ ਹੀ ਹੈ ਸੋ ਥੈਂਕ ਯੂ ਸੋ ਮਚ ਚਲੇ ਆਪਕੋ ਸਾਰੇ ਮੁਕਦਮੋਂ ਸੇ ਡਰ ਕੀਆ ਜਾਤਾ ਹੈ ਫਾਈਜ਼ਰ ਔਰ ਆਪਕੋ ਆਪਕਾ ਪੰਚਿੰਗ ਕਾਰਡ ਵਾਪਸ ਕੀਆ ਜਾਤਾ ਓਕੇ ਥੈਂਕ ਯੂ ਸੋ ਮਚ Sorry for interrupting once again. I just want to share one thing. Like, ma'am was little tense about, like, if I'm not wrong about gratuity amount. So, ma'am, if you trust me, jinni der main itthe hai ga, ma'am, jinni der itthe hai ga, mainu nahi pata main 1 mahina, 2 mahine, 3 mahine, ja ek hafta, theek hai? ਮੈਂ ਆਪਣੇ ਵੱਲੋਂ ਬੈਸਟ ਪੂਰਾ ਜ਼ੋਰ ਲਗਾ ਦੂੰਗਾ ਕਿ ਮੇਰਾ ਸਟਾਫ ਮੈਂਬਰ ਕੋਈ ਇਦਾਂ ਡਿਸਕਰੇਜ ਹੋ ਕੇ ਨਾ ਜਾਵੇ ਇਹ ਮੇਰਾ ਪ੍ਰੋਬਲਮ
Because I know for middle class family, not only middle class family, even for the higher families also, it's the investment or saving, which we generally save for, you know, old age time. Okay? Or I mean future. So believe me, I will do my best. Thank you. Okay? Thank you. The rest depends on management. Thank you. Now I would like to call upon stage family members of Kiranjot Kaur ma'am. Please come upon the stage for the cake cutting. सामने देखना सामने ਮਹਿਸੂਸ ਨਹੀਂ ਕਰਦਾ ਕਿ ਇਹ ਮੇਰੇ ਟੀਚਰ ਨੇ ਮਾਂ ਵਰਗਾ ਉਹ ਅਹਿਸਾਸ ਹੈ ਨਾ
ਉਹ ਹਮੇਸ਼ਾ ਸੀ ਹਮੇਸ਼ਾ ਰਹੇਗਾ ਐਂਡ ਜਿੱਦਾਂ ਕਹਿੰਦੇ ਹੁੰਦੇ ਨਾ ਕਿ ਧੀਆਂ ਕਹਿੰਦੀਆਂ ਹੁੰਦੀਆਂ ਵੀ ਪੇਕੇ ਮਾਂ ਉਹਦੇ ਨਾਲ ਹੁੰਦੇ ਆ ਮੈਨੂੰ ਸਕੂਲ ਇਹਨਾਂ ਦੇ ਨਾਲ ਇਹਦਾ ਨਹੀਂ ਕਿ ਬਾਕੀਆਂ ਦੀ ਅਹਿਮੀਅਤ ਘੱਟ ਜਾਂਦੀ ਹੈ ਪਰ ਇਹਨਾਂ ਨਾਲ ਪਿਆਰ ਕੁਛ ਇੱਦਾਂ ਦਾ ਕਿਉਂਕਿ ਇਹਨਾਂ ਨੇ ਹਮੇਸ਼ਾ ਹੀ ਈਵਨ ਮੈਨੂੰ ਇਹ ਵੀ ਯਾਦ ਹੈ ਕਿ ਇੱਕ ਵਾਰੀ ਟਿਫਨ ਨਹੀਂ ਲੈ ਕੇ ਆਇਆ ਸੀ ਮੈਂ ਤਾਂ ਇਹਨਾਂ ਨੇ ਰੋਟੀ ਖੁਆਈ ਸੀ ਮੈਨੂੰ ਆਪਣੇ ਟਿਫਨ ਦੇ ਵਿੱਚ ਸਾਡੇ ਲਈ ਉਦੋਂ ਸਟਾਫ ਰੂਮ 'ਚ ਜਾ ਕੇ ਬਹਿਣਾ ਬੜੀ ਔਖੀ ਗੱਲ ਹੁੰਦੀ ਸੀ ਕਿਉਂਕਿ ਬੱਚਿਆਂ ਨੂੰ ਐਕਸੈਸ ਨਹੀਂ ਹੁੰਦਾ ਸੀ ਸਟਾਫ ਰੂਮ 'ਚ ਜਾਣ ਦਾ ਬਟ ਸ਼ੀ ਵਾਜ਼ ਦ ਵਨ ਜਿਹਨਾਂ ਨੇ ਕੋਲ ਬਿਠਾ ਕੇ ਮੈਨੂੰ ਸਟਾਫ ਰੂਮ ਉਦੋਂ ਇੱਥੇ ਕੈਂਟੀਨ ਹੁੰਦੀ ਸੀ ਸਾਹਮਣੇ ਪਾਸੇ ਕੈਂਟੀਨ ਦੇ ਬਿਲਕੁਲ ਨਾਲ ਸਟਾਫ ਰੂਮ ਹੁੰਦਾ ਸੀ ਉਹ ਸਟਾਫ ਰੂਮ ਦੇ ਵਿੱਚ ਬਿਠਾ ਕੇ ਮੈਨੂੰ ਰੋਟੀ ਖੁਆਈ ਸੀਗੀ ਐਂਡ ਇੰਗਲਿਸ਼ ਮੈਨੂੰ ਪੜ੍ਹਾਉਂਦੇ ਸੀਗੇ ਅੱਜ ਵੀ ਜਦੋਂ ਕਿਤੇ ਗੋਰਿਆਂ ਦੇ ਮੁਲਕ ਦੇ ਵਿੱਚ ਖਲੋਤੇ ਹੋਈਏ ਨਾ ਤਾਂ ਇਹਨਾਂ ਦੇ ਸਿਖਾਏ ਟੈਂਸ ਨੇ ਇਹਨਾਂ ਦੀ ਸਿਖਾਈ ਅੰਗਰੇਜ਼ੀ ਨੇ ਇੰਨਾ ਕੁ ਕੌਨਫੀਡੈਂਸ ਸਾਡੇ ਅੰਦਰ ਭਰਿਆ ਹੋਇਆ ਸੀ ਗੋਰੇ ਅੱਗੇ ਲਾਏ ਹੁੰਦੇ ਆ ਮੇਰੇ ਸਟਾਫ ਦੇ ਵਿੱਚ ਵੀ ਜਿਹੜੇ ਮੁੰਡੇ ਬਾਹਰੋਂ ਕੰਮ ਕਰਦੇ ਮੇਰੇ ਸਾਊਂਡ ਇੰਜੀਨੀਅਰ ਉਹ ਗੋਰੇ ਨੇ ਜਾਂ ਹੋਰ ਵੀ ਜਿਹੜੇ ਸਿਕਿਉਰਿਟੀ ਦੇ ਵਿੱਚ ਵੀ ਬਾਹਰ ਮੁੰਡੇ ਹੁੰਦੇ ਆ ਜੇ ਅੱਜ ਤੱਕ ਉਹਨਾਂ ਦੇ ਅੱਗੇ ਗੱਲ ਕਰਨ ਜੋਗੇ ਹੋਏ ਆ ਜਾਂ ਕਈ ਵਾਰੀ ਬੜੀਆਂ ਵੱਡੀਆਂ ਵੱਡੀਆਂ ਕਾਨਫਰੰਸਿਸ ਹੁੰਦੀਆਂ ਨਿਊਯਾਰਕ ਦੇ ਵਿੱਚ ਬਹੁਤ ਵੱਡੀ ਕਾਨਫਰੰਸ ਸੀਗੀ ਜਿੱਥੇ ਮੈਂ ਐਡਰੈਸ ਕਰਨਾ ਸੀਗਾ ਉੱਥੇ ਪਹਿਲਾਂ ਸੋਚ ਕੇ ਤਾਂ ਲੱਗਦਾ ਸੀਗਾ ਕਿ ਪਤਾ ਨਹੀਂ ਇਹਨਾਂ ਲੋਕਾਂ ਦੇ ਵਿੱਚ ਕਿਉਂਕਿ ਆਪਣੀ ਭਾਸ਼ਾ ਦੇ ਵਿੱਚ ਇੱਕ ਕੌਨਫੀਡੈਂਸ ਹੁੰਦਾ ਜਦੋਂ ਬਗਾਨੇ ਮੁਲਕ 'ਚ ਜਾ ਕੇ ਬਗਾਨੀ ਭਾਸ਼ਾ ਦੇ ਵਿੱਚ ਗੱਲ ਕਰਨੀ ਹੁੰਦੀ ਆ ਤਾਂ ਕਿਤੇ ਨਾ ਕਿਤੇ ਹਿਚਕਿਚਾਹਟ ਜਿਹੀ ਹੁੰਦੀ ਆ ਪਰ ਸਦਕੇ ਇਹਨਾਂ ਦੇ ਸਿਖਾਏ ਤੋਂ ਕਿ ਉਹ ਮਹਿਸੂਸ ਨਹੀਂ ਹੋਈ ਉੱਥੇ ਵੀ ਉਹੀ ਕੌਨਫੀਡੈਂਸ ਹੈ ਕਿ ਨਹੀਂ ਅਸੀਂ ਇਹਨਾਂ ਤੋਂ ਵਧੀਆ ਅੰਗਰੇਜ਼ੀ ਬੋਲ ਸਕਦੇ ਹਾਂ ਇਹਨਾਂ ਤੋਂ ਵਧੀਆ ਪਰਫੋਰਮ ਕਰ ਸਕਦੇ ਤੇ ਇੱਕ ਮੇਰਾ ਗੀਤ ਆਉਣ ਲੱਗਿਆ ਆ ਕੁਛ ਦਿਨਾਂ ਦੇ ਵਿੱਚ ਉਦਾਂ ਦੇ ਮੇਰੇ ਪ੍ਰੋਡਿਊਸਰ ਬਹੁਤ ਗੁੱਸਾ ਕਰਦੇ ਹੁੰਦੇ ਆ ਕਿ ਤੁਸੀਂ ਆਉਣ ਤੋਂ ਪਹਿਲਾਂ ਸੁਣਾ ਦਿੰਦੇ ਪਰ ਸਪੈਸ਼ਲੀ ਮੈਂ ਤੁਹਾਡੇ ਸਾਰਿਆਂ ਲਈ ਸੁਣਾ ਦਿੰਦਾ ਮਸਲੇ ਅਜੇ ਹੋਰ ਬਥੇਰੇ ਚਿੱਟੇ ਦਿਨ ਲੱਗਦੇ ਨੇਰੇ ਮਸਲੇ ਅਜੇ ਹੋਰ ਬਥੇਰੇ ਚਿੱਟੇ ਦਿਨ ਲੱਗਦੇ ਨੇਰੇ ਸਾਨੂੰ ਸੜੀ ਧਰਤ ਪੁਕਾਰੇ ਵੇਖਾਂ ਕਿੰਜ ਚੰਨ ਕੁੜੇ ਜ਼ੁਲਫਾਂ ਦੀਆਂ ਕੁੰਡਲਾਂ ਵਿੱਚ ਨਾ ਹਾਲੇ ਮੈਨੂੰ ਬੰਨ ਕੁੜੇ ਮਸਲੇ ਅਜੇ ਹੋਰ ਬਥੇਰੇ ਨੀਵੇਂ ਲੱਕ ਹੋਈ ਕਿਸਾਨੀ ਚੁੱਕਣੀ ਅਜੇ ਬਾਕੀ ਏ ਟੀਵੀ ਅੱਤਵਾਦੀ ਦੱਸਦਾ ਮਸਲਾ ਇਖਲਾਕੀ ਏ ਕਲਮਾਂ ਦੀ ਥਾਂ ਨਾ ਆ ਜਾਏ ਹੱਥਾਂ ਵਿੱਚ ਗੰਨ ਕੁੜੇ ਮਸਲੇ ਅਜੇ ਹੋਰ ਬਥੇਰੇ ਸਾਨੂੰ ਨਾ ਬੰਨ ਕੁੜੇ ਮਸਲੇ ਅਜੇ ਹੋਰ ਬਥੇਰੇ ਸ਼ੁਕਰੀਆ ਮੈਡਮ ਦਾ ਵੀ ਇੱਕ ਮਸਲਾ ਮੁੱਕਿਆ ਜੇ ਪੰਜਾਬ ਦੇ ਮਸਲੇ ਬਹੁਤ ਬਾਕੀ ਨੇ ਤੇ ਮੈਂ ਉਮੀਦ ਕਰਦਾ ਕਿ ਇਹ ਆਫਟਰ ਰਿਟਾਇਰਮੈਂਟ ਆਪਣੀਆਂ ਸਰਵਿਸਿਜ਼ ਜਿਹੜੀਆਂ ਜਿਨ੍ਹਾਂ ਲਈ ਇਹਨਾਂ ਨੇ ਪੈਸੇ ਲਾਏ ਹੁਣ ਫ੍ਰੀ ਦੇਣਗੇ ਮੈਂ ਮੇਰੇ ਡੈਡ ਵੀ ਜਦੋਂ ਰਿਟਾਇਰ ਹੋਏ ਮੇਰੇ ਡੈਡ ਦੀ ਰਿਟਾਇਰਮੈਂਟ ਵੀ ਇਸੇ ਸਾਲ ਹੋਈ ਹੈ ਜਨਵਰੀ ਦੇ ਵਿੱਚ ਤਾਂ ਮੈਂ ਉਹਨਾਂ ਨੂੰ ਇਹੀ ਸਲਾਹ ਦਿੱਤੀ ਸੀਗੀ ਸਲਾਹ ਨਹੀਂ ਸਗੋਂ ਮੈਂ ਇਨਸਿਸਟ ਕੀਤਾ ਸੀਗਾ ਕਿ ਤੁਸੀਂ ਜਿਹੜੇ ਸਰਕਾਰੀ ਸਕੂਲ ਆਪਣੇ ਲਾਗੇ ਨੇ ਜਾਂ ਹੋਰ ਵੀ ਜਿਹੜੇ ਇੰਸਟੀਚਿਊਟਸ ਹੈਗੇ ਨੇ ਉੱਥੇ ਵਿਜ਼ਿਟ ਕਰਨਾ ਸ਼ੁਰੂ ਕਰੋ ਬੱਚਿਆਂ ਨਾਲ ਗੱਲਬਾਤ ਕਰਨੀ ਸ਼ੁਰੂ ਕਰੋ ਉਹਦੇ ਦੋ ਰੀਜ਼ਨਸ ਨੇ ਇੱਕ ਤਾਂ ਤੁਹਾਡੀ ਆਪਣੀ ਉਮਰ ਤੁਸੀਂ ਯੰਗ ਹੀ ਰਹਿੰਦੇ ਹੋ ਹਮੇਸ਼ਾ ਔਰ ਮੈਡਮ ਨੂੰ ਤਾਂ ਮੈਂ ਦੇਖਿਆ ਨਾ ਕਿ ਬੱਚਿਆਂ ਦੇ ਨਾਲ ਇੰਨਾ ਘੁਲ ਕੇ ਜੀਣਾ
ਮੈਂ ਬਸ ਇਹ ਚਾਹੁੰਦਾ ਕਿ ਜ਼ਿੰਦਗੀ 'ਚ ਕਦੀ ਵੀ ਇਕੱਲੇ ਮਹਿਸੂਸ ਨਾ ਕਰਨ ਆਪਣੇ ਆਪ 'ਚ, ਕਿਉਂਕਿ ਅਸੀਂ ਹਮੇਸ਼ਾ ਇਹਨਾਂ ਦੇ ਨਾਲ, ਇਹਨਾਂ ਦੇ ਧੀਆਂ ਪੁੱਤ ਬਣ ਕੇ ਖੜੇ ਹਾਂ, ਹਮੇਸ਼ਾ ਖੜੇ ਰਹਾਂਗੇ। ਵਾਹਿਗੁਰੂ ਦੇ ਪਿਆਰ ਇੱਦਾਂ ਹੀ ਬਣਾਈ ਰੱਖੀ ਜੀ। ਥੈਂਕ ਯੂ। Now, I would like to call upon Dr. Arshpreet Kaur to share her words with us. She is PhD in physics. Okay, she is PhD in physics. Wonderful. I am deeply honored to stand before you on this special occasion of my mom's retirement. So, as a daughter, I would like to thank my mother for the sacrifices she had made for us and the way she has nurtured us, taught us good values in life, and making us the person who we are today. Also, I would like to appreciate her for one thing which she doesn't agree, though, that she was able to maintain a fair balance between her professional endeavors and her personal household activities, which is one thing which I want to learn from her. Also, I have always seen her conducting herself with a grace and dignity, and I wish that in future, in her next phase of life, she maintains the same dignity and grace. I would like to thank the school, the management and the staff for the endless support they have given to my mother throughout her journey. And my special thanks goes to Pullan ma'am along with pre-primary staff for organizing such a wonderful farewell party for my mom. I would like to thank the school management, the staff, the principal sir for the endless support they have given to my mother during her professional career. Now, a special message for my mom. I have seen you doing a lot of hard work in your life, but this is time to slow down, relax, and enjoy every bit of your life with your family, especially your naughty grandchildren. And good wishes to mom, and congratulations once again. We love you. For sharing your wonderful and precious words with us. Retirement किसी भी रोड का अंत नहीं है, बल्कि यह खुले हाईवे की शुरुआत है. Please stay tuned with us, ma'am. We always will seek your kind guidance from time to time and advices. All the very best to you. I'm short of words now. I was controlling throughout. Stay happy and healthy. Thank you. ਬਹੁਤ ਅੱਛਾ ਟਾਈਮ ਸਪੈਂਡ ਕੀਤਾ ਦੋਨਾਂ ਨੇ, ਬਹੁਤ ਅੱਛਾ ਟਾਈਮ ਸਪੈਂਡ ਕੀਤਾ, ਉਹ ਟਾਈਮ ਹਮੇਸ਼ਾ ਯਾਦ ਰਹੇਗਾ। ਜਸਟ ਲਾਈਕ ਮਾਈ ਯੰਗਰ ਸਿਸਟਰ, ਬਾਕੀ ਸਾਰੇ ਹੈਡਸ ਦਾ ਮੈਂ ਥੈਂਕਸ ਕਰਦੀ ਹਾਂ, ਸਾਰਿਆਂ ਦਾ ਥੈਂਕ ਯੂ ਸੋ ਮਚ ਫੋਰ ਕਮਿੰਗ, ਸਾਰੇ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ, ਦੁਆਵਾਂ 'ਚ ਯਾਦ ਰੱਖਣਾ। Oh,
ਆਖੇ ਰਾਤ ਭਰ ਕਰੇ ਬਾਤ ਤੇਰੀ ਇਹ ਤੇਰੀ ਆਏ ਜੋ ਤੇਰੀ ਯਾਦੇ ਰੁਕ ਰੁਕ ਚਲੇ ਸਾਂਸ ਮੇਰੀ ਇਹ ਮੇਰੀ ਹਾਂ ਮੁਝ ਪਿਆਰ ਹੈ ਤੁਮਸੇ ਹਾਂ ਤੁਝ ਮੇ ਹੀ ਤੋ ਮੇਰਾ ਜਹਾਂ ਮਨ ਹਾਰੀ ਤਨ ਹਾਰੀ ਸਭ ਕੁਮਾਰੀ ਫੇ ਤਮਾ ਹਿਤ ਲੰਗ ਮੈਂ ਦੇਵਤੇ ਨਾ ਮਕ ਪਟਲੇਨਾ ਦੁਆ ਨਾਰੀ ਮਨ ਹਾਰੀ ਸੁਕੁਮਾਲੀ ਨੰਬ ਥਮਾ ਨਸ਼ਾ ਸਾ ਤੇਰਾ ਹੋ ਗਿਆ ਹੈ ਖੋ ਗਿਆ ਹੈ ਤੂੰ ਹੀ ਤੋ ਮਨਾ ਤੂੰ ਹੀ ਤੋ ਚਾਹਤ ਮਿਲਤੀ ਤੁਝਸੇ ਦਿਲ ਕੋ ਰਾਹਤ ਹੈ ਤੂੰ ਹੀ ਸਕੂਨ ਹੈ ਤੂੰ ਹੀ ਜੁਨੂਨ ਹੈ ਤੂੰ ਹੀ ਫਿਤੂਰ ਹੈ ਤੇਰਾ ਸੁਰੂਰ ਹੈ ਤੇਰੇ ਬਿਨਾਂ ਨਾ ਜੀਣਾ ਕਬੂਲ ਹੈ ਤੇਰੇ ਬਿਨਾਂ ਤੋ ਜੀਣਾ ਫਜ਼ੂਲ ਹੈ ਹਾਂ ਮੁਝ ਪਿਆਰ ਹੈ ਤੁਮਸੇ ਹਾਂ ਤੁਝ ਮੇ ਹੀ ਤੋ ਮੇਰਾ ਜਹਾਂ ਮਨ ਹਾਰੀ ਤਨ ਹਾਰੀ ਸੁਕੁਮਾਰੀ ਫੇ ਤਮਾ ਹਿਤ ਲੰਘ ਮੈਂ ਦੇਵਤੇ ਨਾ ਗੁਰੂ ਪੇ ਮੈਂ ਕਪਟ ਲੈਣਾ ਨਾਰੀ ਮਨ ਹਾਰੀ ਸੁਕੁਮਾਲੀ ਨੰਬ ਥਮਾ